ਸਾਥੀ ਨੇ ਇੱਕ ਉਹਦਾ ਸਪੋਰਟ ਕੀਤਾ ਵਿਜੇ ਸਾਥੀ ਨੇ ਵੀ ਜਗਮੀਤ ਬਰਾੜ ਜਿਹੜਾ ਉਹ ਠੀਕ ਕਹਿ ਰਿਹਾ ਇਹ ਕੀ ਹੈ ਇਹ ਕੋਈ ਜਗਮੀਤ ਬਰਾੜ ਥੋੜੀ ਹੈ ਜਗਮੀਤ ਬਰਾੜ ਗਰੁੱਪ ਸ਼ੁਰੂ ਹੋ ਗਿਆ ਜੇ ਗਰੁੱਪ ਨਾ ਹੁੰਦਾ ਕੈਪਟਨ ਗਰੁੱਪ ਨਾ ਹੁੰਦਾ ਤੇ ਬਾਜਵਾ ਜੀ ਨੂੰ ਲਾਹਣ ਵਾਸਤੇ ਕੈਪਟਨ ਨੂੰ ਧਮਕੀ ਦੇਣ ਦੀ ਕੀ ਲੋੜ ਸੀ ਕੀ ਲੋੜ ਇਹ ਦੇਖੋ ਮੈਂ ਇਹਨੂੰ ਜ਼ਿਆਦਾ ਖਿੱਚਣਾ ਇਸ ਕਾਰਨ ਨਹੀਂ ਜਾਣਦਾ ਕਿਉਂਕਿ ਇਹ ਨਵੀਂ ਚੀਜ਼ ਨੀ ਇਹ ਲੋਕਾਂ ਨੂੰ ਸਾਰਿਆਂ ਨੂੰ ਪਤਾ ਵੀ ਕਾਂਗਰਸ ਚ ਥੱਲੇ ਤੋਂ ਲੈ ਕੇ ਉੱਤੇ ਤੱਕ ਗਰੁੱਪ ਵਾਜੀ ਹੀ ਨਜ਼ਰ ਆਉਂਦੀ ਹੈ ਰਮਨ ਜੀ ਤੋਂ ਆਪਾਂ ਜਵਾਬ ਲੈਂਦੇ ਰਮਨ ਜੀ ਪਰਿਵਾਰਵਾਦ ਦੀ ਗੱਲ ਭਰ ਪਈ ਹੈਗੀ ਕਾਂਗਰਸ ਦੇਖੋ ਪਹਿਲੀ ਗੱਲ ਨਾਲੇ ਧੜੇ ਗੱਲ ਪਹਿਲੀ ਗੱਲ ਇਹ ਕਿ ਛੱਜ ਬੋਲੇ ਤਾਂ ਬੋਲੇ ਛਾਨੀ ਵੀ ਬੋਲੇ ਤਾਂ ਸੁਣੋ ਮੇਰੀ ਗੱਲ ਆ ਨਾਲ ਸਾਡੇ ਅਟਵਾਲ ਸਾਹਿਬ ਬੈਠੇ ਆ ਇਹਨਾਂ ਦੀ ਪਾਰਟੀ ਤੋਂ ਵੱਡਾ ਡਿਕਟੇਟਰਸ਼ਿਪ ਦਾ ਮੁਜੱਸਮਾ ਜੀ ਮੇਰੀ ਪਾਰਟੀ ਦਾ ਉਹ ਹੋਰ ਕੋਈ ਨਹੀਂ ਹੈ ਨੰਬਰ 1 ਭੰਡਾਰੀ ਸਾਹਿਬ ਬੈਠੇ ਹੈਗੇ ਨੇ ਭੰਡਾਰੀ ਸਾਹਿਬ ਬੈਠੇ ਹੈਗੇ ਨੇ ਇਹਨਾਂ ਦੇ ਵਿੱਚ ਪਰਿਵਾਰਵਾਦ ਉਸ ਤਰ੍ਹਾਂ ਨਹੀਂ ਹੈ ਪਰ ਡਿਕਟੇਟਰਸ਼ਿਪ ਆਰ ਐਸ ਐਸ ਦੀ ਇਹਨਾਂ ਦੇ ਵਿੱਚ ਵੀ ਉਦਾਂ ਹੀ ਕਾਇਮ ਮੈਂ ਜਿਹੜੀ ਗੱਲ ਕਰਦਾ ਇਹ ਜਿਹੜੇ ਆਪਣੀ ਆਮ ਆਦਮੀ ਪਾਰਟੀ ਹੈਗੀ ਹੈ ਜਿਹੜੀ ਹੁਣ ਜੁਮਾ ਜੁਮਾ ਜਿਹੜੇ ਥੋੜੇ ਚਾਰ ਦਿਨ ਹੋਏ ਨੇ ਆਏ ਨੇ ਸਾਡੇ ਪੋਲੀਟੀਕਲ ਅਰੇਨਾ ਦੇ ਵਿੱਚ ਸਾਰਿਆਂ ਨਾਲੋਂ ਪਹਿਲਾਂ ਆ ਕੇ ਇਹਨਾਂ ਨੇ ਡੈਮੋਕਰੈਟਿਕ ਜਿਹੜੇ ਸਿਸਟਮ ਦੇ ਵਿੱਚ ਡਿਕਟੇਟਰਸ਼ਿਪ ਦਾ ਮਾਡਲ ਇਹਨਾਂ ਨੇ ਇੰਪਲੀਮੈਂਟ ਕੀਤਾ ਮੇਰੀ ਬੇਨਤੀ ਮੇਰੀ ਬੇਨਤੀ ਇਹ ਹੁਣ ਤੁਸੀਂ ਗੱਲ ਮੈਨੂੰ ਪੁੱਛ ਰਹੇ ਹੈਗੇ ਹੋ ਵੀਰ ਨਰਿੰਦਰ ਦੀ ਤੇ ਜਗਮੀਤ ਸਿੰਘ ਬਰਾੜ ਦੀ ਜਗਮੀਤ ਸਿੰਘ ਬਰਾੜ ਨੇ ਜਿੱਥੋਂ ਤੱਕ ਜਦ ਤੱਕ ਤਾਂ ਪਾਰਟੀ ਦੀ ਫੰਕਸ਼ਨਿੰਗ ਪਾਰਟੀ ਦੀ ਇੰਪਰੂਵਮੈਂਟ ਬਾਰੇ ਗੱਲਾਂ ਕੀਤੀਆਂ ਕਿਸੇ ਨੇ ਉਸਨੂੰ ਪਰੰਤੂ ਪਰੰਤੂ ਨਹੀਂ ਕੀਤਾ ਮੇਰੀ ਗੱਲ ਸੁਣੀ ਜਦੋਂ ਇੱਕ ਓਪੀਨੀਅਨ ਦੇਣ ਲੱਗ ਪਿਆ ਤੁਹਾਡੀ ਗੱਲ ਨਹੀਂ ਮੰਨਦੇ ਤੁਹਾਡੀ ਪਾਰਟੀ ਦੇ ਸਾਬਕਾ ਸਾਂਸਦ ਨਹੀਂ ਹੋ ਚਲੋ ਤੁਸੀਂ ਕਹਿੰਦੇ ਕਿ ਮੀਡੀਆ ਜਾਂ ਦੂਜੀ ਪਾਰਟੀ ਜਿਆਦਾ ਤੇ ਜੀ ਤੁਹਾਡੇ